एडवोकेट गुरशरण सिंह धालीवाल मेरे नाल मौजूद ने ते जथेदार भाई जगतार सिंह हवारा दे नाल मुलाकात करके पहुंचे ने। पिछली 12 तरीक की पेशी सी भाई साहब की, जिस उन्होंने चार्ज फ्रेम होने से उन्होंने इतने लिया जाना जेल तो। कि माड़ी गल है प्रशासन वालों की उन्होंने जो इतने पूछा गया कि तुसी पेश क्यों नहीं किया तो उन्होंने एक इन्ना मतलब बुरा रिप्लाई देंदे हुए कहा कि असी ईमेल कर दी गई उन्होंने तिहाड़ जेल में कि कोर्ट के तुसी कोर्ट तो उपर हो चुके हो। जे तुहानू जज साहब ने यह कह चुके हैं कि तुम सिक्योरिटी का इंतजाम करना है, उस तो बाद तुसी इत्थे भाई साहब लैके आना है, ये देखो कि प्रशासन किड्डा आपदे आप नू उपर समझदा कोर्ट्स तो कि वो फिर भी कोर्ट का ऑर्डर ना मानते हुए एक ईमेल कर रहा है। 3 फरवरी जे फिर भी पेश नहीं करते तो असी फिर अगे सख्त तो सख्त कोई वो एक्शन लवेंगे जिदे प्रशासन से दबाव पा सके। भाई साहब ने मुलाकात करके आए हो वारा साहब न, की संदेश है कौम देना? जिमें जिमें दसिया कि पहले दिन असी 150 तो 200 जने रात में सी, अगले दिन असी वादे वादे अज हज़ारा की तदकार इतने लोग ने, तो वक्री जी खुशी उन्होंने जेड़े चेहरे पर असी देखी जो मैं कल उन्होंने तो वह देख के बहुत मतलब अंदरों खुशी हुई उस चीज़ की। जो मैं 26 जनवरी बारे भाई साहब दसिया कि किन्ने हज़ारा की गिनती च इन्हों पूरी डिटेल दसी कि जी इंटैलीजेंस की डिटेल सी रिपोर्ट सी कि 7 से 8 हज़ार बंदा इतने पहुँचूगा 26 जनवरी, पर इतने लखा की गिनती च लोग पहुँचे ने। उस तो अलावा मैं उन्होंने ये दसिया कि जे 32,000 तक 32 से 35,000 कहिंदे व्हीकल इतने पहुँचे ने। दिनचर्या की रहती है, गलबात होंगी है कि दिन के टाइम किमें पास होंगे, क्योंकि एक तो होंगे कि 1 साल 2 साल 5 साल 10 साल 25 से 30 साल होने वाले ने। 6 बजे 7 बजे जिवें कहिंदे मैं सौ जाना तो 2, 2:15 या 1:30 बजे या 2 बजे उठ पैना सवेरे। उस तो बाद जिन्ना भी दस्या जाएगा नितनेम करते हैं आपका, शाम को भी अरदास करके सौंदे ने, सवेरे उठते सार फिर नहा धो के पाठ करते हैं और जिहड़ा शड्यूल आ उन्होंने पूरा फॉलो करते हैं। सत श्री अकाल जी, डेली पोस्ट पंजाबी देख रहे हो, मैं गगन शुक्ला, एडवोकेट गुरशरण सिंह धालीवाल मेरे नाल मौजूद ने ते जथेदार भाई जगतार सिंह हवारा दे नाल मुलाकात करके पहुँचे ने। सो कौम दे नाल की संदेश है ते कौमी इंसाफ मोर्चे की अगली रूपरेखा की रहने वाली है, की जेल के अंदरों संदेश मिले, गलबात करते हैं। वकील साहब बहुत स्वागत है जी। बहुत बहुत धन्यवाद जी। भाई साहब ने मुलाकात करके आए हो वारा साहब नाल, की संदेश है पहला तो कौम दे नाल? सब तो पहला तो भाई साहब वालों फतेह कबूल करना जी, संगत नूं जो फतेह भेजी उन्होंने, वाहिगुरू जी का खालसा वाहिगुरू जी की फतेह। मैं कल उन्होंने परसों उन्होंने मिलिया सीगा, कुछ क जो बैठ के मैं उन्होंने सारी अपने मोर्चे बारे उन्होंने दसिया तो उन्होंने बहुत खुशी हुई, जिवें जिवें कि पहले दिन तो लैके आप हुण तक जिनी गलबात इत्थे जो कुछ होया उन्होंने बारे सारा वेरवा नाल उन्होंने दसिया गया। जिमें जिमें दसिया कि पहले दिन असी 150 तो 200 जने रात में सी, अगले दिन असी वादे वादे अज हज़ारा की तदकार इतने लोग ने, तो किन्ने वध तो वध टेंट ने, किन्ने हज़ार टेंट ही इतने पहुँच चुके ने, ट्रालियाँ टेंट इतने ने। सो उन्होंने बड़ी खुशी हुई, एक वक्री जी खुशी उन्होंने जेडे चेहरे पर असी देखी जो मैं कल उन्होंने तो वह देख के बहुत मतलब अंदरों खुशी हुई उस चीज़ की। उस तो बाद चंद मिनट होर गल हुई मोर्चे संबंधी, उस तो बाद उन्होंने कुछ क बेनतियां कीतियां जो मैं संगत नाल संगत नूं दसना चाहुंना, उन्हां नाल सांझियां करना चाहुंना। सब तो पहला तो एक सानू उन्होंने ये गल कही कि जिहड़े 4 मुद्दे ने जिन्हां ते ये मोर्चा लगा है, वो जिहड़े मुद्दे असी संगत च पहला लैके गए सी अते बाकी जथेबंदियां कोले लैके गए सीगे, उन्हां मुद्दियां ते ही गल करो। उस मुद्दे तो बिना जे कोई भी इंसान इत्थे आण के बुलारा जां कोई बंदा जे कोई संगत वल्लों भी जे कोई गल करदा ते उहनूं पूरा इग्नोर किया जाए, उन्होंने समझाया जाए कि इतने ऐसी गल कोई नहीं होगी, मुद्दे सिर्फ जेडे मुद्दे उन्होंने मुद्दों पर ही गल की जाए। सो जे इस जे कोई गल फिर भी करता तो वो उहदे निजी होणगे, इस स्टेज वालों उहदे नाल कोई संबंध नहीं होगा। उस तो बाद जो मैं 26 जनवरी बारे भाई साहब नूं दस्या कि किन्ने हज़ारा की गिनती च इन्हों पूरी डिटेल दसी कि जी इंटैलीजेंस की डिटेल सी रिपोर्ट सी कि 7 से 8 हज़ार बंदा इतने पहुँचूगा 26 जनवरी, पर इतने लखा की गिनती च लोग पहुँचे ने, संगत इन्ने भारी इकट्ठ नाल इतने पहुँची है। उस तो अलावा मैं उन्होंने ये दसिया कि जेडे 32,000 तक 32 से 35,000 कहिंदे व्हीकल इतने पहुँचे ने, ये भी पुलिस की रिपोर्ट है, साडे वल्लों नहीं हैगी, जो पुलिस वालों रिपोर्ट आई है सानू।
ਸੋ ਐਡੀ ਭਾਰੀ ਜਦੋਂ ਸੰਗਤ ਬਾਰੇ ਮੈਂ ਉਹਨਾਂ ਨੂੰ ਉਤਸ਼ਾਹ ਬਾਰੇ ਦੱਸਿਆ ਤਾਂ ਉਹਨਾਂ ਨੇ ਬਹੁਤ ਸਭ ਸਾਰੀ ਸੰਗਤ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹੋਏ ਕਿਹਾ ਕਿ ਮੈਨੂੰ ਬੜਾ ਮਾਣ ਹੈ ਮੇਰੇ ਸਾਰੀ ਸੰਗਤ 'ਤੇ ਕਿ ਉਹਨਾਂ ਨੇ ਮੇਰਾ ਸੁਨੇਹਾ ਮੰਨਦੇ ਹੋਏ ਇੱਥੇ ਤੱਕ ਇੰਨਾ ਲੋਕ ਇੱਥੇ ਇੰਨੀ ਸੰਗਤ ਪਹੁੰਚੀ ਆ। ਸੋ ਇਹ ਦੋ ਜਿਹੜੇ ਮੇਨ ਮੈਸੇਜ ਨੇ। ਬਾਕੀ ਉਹਨਾਂ ਨੇ ਇਹ ਕਿਹਾ ਕਿ ਜਿੰਨੇ ਯੂਥ ਆ ਯੂਥ ਨੂੰ ਉਹਨਾਂ ਨੇ ਖਾਸ ਕਰਕੇ ਮੈਸੇਜ ਦਿੱਤਾ ਕਿ ਤੁਸੀਂ ਜਿਹੜੇ ਤੁਹਾਡੇ 'ਚ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਨੂੰ ਸਮਝਾਇਆ ਜਾਵੇ ਤਾਂ ਕਿ ਆਪਾਂ ਨਿਮਰਤਾ ਸਹਿਤ ਇੱਥੇ ਰਹਿ ਸਕੀਏ ਸਾਰੇ ਜਣੇ, ਮਹਾਰਾਜ ਦੀ ਹਜ਼ੂਰੀ 'ਚ ਕੋਈ ਹੁੱਲੜਬਾਜ਼ੀ ਨਾ ਹੋਵੇ ਤਾਂ ਕਿ ਆਪਾਂ ਮਹਾਰਾਜ ਦਾ ਸਤਿਕਾਰ ਕਰ ਸਕੀਏ ਅਤੇ ਕੋਈ ਐਸਾ ਕੰਮ ਨਾ ਕਰੀਏ ਜਿਹਦੇ ਨਾਲ ਮਹਾਰਾਜ ਦਾ ਨਿਰਾਦਰ ਹੋਵੇ। ਸੋ ਇਹ ਜਿਹੜੇ ਮੁੱਖ ਮੈਸੇਜ ਇਹ ਨੇ। ਅਗਲੀ ਪੇਸ਼ੀ ਦੀ ਰੂਪਰੇਖਾ ਕੀ ਰਹਿਣ ਵਾਲੀ ਹੈ? 3 ਤਰੀਕ ਦੀ ਅਗਲੀ ਪੇਸ਼ੀ ਵੀ ਹੈ। ਪਿਛਲੀ 12 ਤਰੀਕ ਦੀ ਪੇਸ਼ੀ ਸੀਗੀ ਭਾਈ ਸਾਹਿਬ ਦੀ, ਜਿਸ 'ਚ ਉਹਨਾਂ ਨੂੰ ਇਹ ਚਾਰਜ ਫਰੇਮ ਹੋਣੀ ਸੀ, ਉਹਨਾਂ ਨੂੰ ਇੱਥੇ ਲਿਆਂਦਾ ਜਾਣਾ ਸੀਗਾ ਜੇਲ੍ਹ ਤੋਂ। ਪਰ ਕਿੱਡੀ ਮਾੜੀ ਗੱਲ ਹੈ ਪ੍ਰਸ਼ਾਸਨ ਵੱਲੋਂ ਕਿ ਉਹਨਾਂ ਨੂੰ ਜਦੋਂ ਇੱਥੇ ਪੁੱਛਿਆ ਗਿਆ ਕਿ ਤੁਸੀਂ ਪੇਸ਼ ਕਿਉਂ ਨਹੀਂ ਕੀਤਾ ਤਾਂ ਉਹਨਾਂ ਨੇ ਇੱਕ ਇੰਨਾ ਮਤਲਬ ਬੁਰਾ ਰਿਪਲਾਈ ਦਿੰਦੇ ਹੋਏ ਕਿਹਾ ਕਿ ਅਸੀਂ ਈਮੇਲ ਕਰ ਦਿੱਤੀ ਗਈ ਉਹਨਾਂ ਨੂੰ ਤਿਹਾੜ ਜੇਲ੍ਹ ਨੂੰ। ਮਤਲਬ ਆਰਡਰ ਉਹਨਾਂ ਦੇ ਇਹ ਸੀਗੇ ਕਿ ਤੁਸੀਂ ਫਿਜ਼ੀਕਲੀ ਉਹਨਾਂ ਨੂੰ ਪੇਸ਼ ਕੀਤਾ ਜਾਵੇ, ਔਰ ਤੁਸੀਂ ਸਿਕਿਉਰਿਟੀ ਦਾ SSP ਨੂੰ SP ਨੂੰ ਆਰਡਰ ਸੀਗਾ ਕਿ ਤੁਸੀਂ ਸਿਕਿਉਰਿਟੀ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ, ਔਰ ਤੁਸੀਂ ਇੱਕ ਮੇਲ ਕਰ ਰਹੇ ਹੋ ਕੋਰਟ ਦਾ ਨਿਰਾਦਰ ਕਰਦੇ ਹੋਏ ਕਿ ਕੋਰਟ ਦੇ ਤੁਸੀਂ ਆਰਡਰ ਕੋਰਟ ਤੋਂ ਉੱਪਰ ਹੋ ਚੁੱਕੇ ਹੋ। ਜੇ ਤੁਹਾਨੂੰ ਜੱਜ ਸਾਹਿਬ ਨੇ ਇਹ ਕਹਿ ਚੁੱਕੇ ਆ ਕਿ ਤੁਸੀਂ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਹੈ, ਉਸ ਤੋਂ ਬਾਅਦ ਤੁਸੀਂ ਇੱਥੇ ਭਾਈ ਸਾਹਿਬ ਨੂੰ ਲੈ ਕੇ ਆਉਣਾ ਹੈ। ਪਰ ਇਹ ਦੇਖੋ ਕਿ ਪ੍ਰਸ਼ਾਸਨ ਕਿੱਡਾ ਆਪਦੇ ਆਪ ਨੂੰ ਉੱਪਰ ਸਮਝਦਾ ਕੋਰਟਸ ਤੋਂ ਕਿ ਉਹ ਫਿਰ ਵੀ ਕੋਰਟ ਦਾ ਆਰਡਰ ਨਾ ਮੰਨਦੇ ਹੋਏ ਇੱਕ ਈਮੇਲ ਕਰ ਰਿਹਾ। ਉਸ ਤੋਂ ਬਾਅਦ ਜੱਜ ਸਾਹਿਬ ਨੇ ਫਟਕਾਰ ਲਾਉਂਦੇ ਹੋਏ SP ਨੂੰ ਇਹ ਕਿਹਾ ਕਿ ਮੈਨੂੰ ਰਿਟਨ 'ਚ ਰਿਪਲਾਈ ਚਾਹੀਦਾ ਇਸ ਚੀਜ਼ ਦਾ, ਔਰ 12 ਅਗਲੀ 3 ਤਰੀਕ ਨੂੰ ਸੇਮ ਆਰਡਰ ਕੀਤਾ, ਔਰ ਉਹ ਦੇਖਦੇ ਹਾਂ ਸਾਡੀ ਪ੍ਰਸ਼ਾਸਨ ਨਾਲ ਗੱਲ ਵੀ ਚੱਲ ਰਹੀ ਹੈ ਇਸ ਬਾਰੇ ਕਿ ਤੁਸੀਂ ਪੇਸ਼ ਕਰੋ ਇਹਨਾਂ ਨੂੰ। ਬਾਕੀ ਦੇਖਦੇ ਹਾਂ, ਮੋਰਚੇ ਦਾ ਦਬਾਅ ਉਹਨਾਂ 'ਤੇ ਪੈ ਰਿਹਾ ਦਿਨ ਪਰ ਦਿਨ, ਅਤੇ 3 ਤਰੀਕ ਨੂੰ ਜੇ ਉਹ ਫਿਰ ਵੀ ਪੇਸ਼ ਨਹੀਂ ਕਰਦੇ, 3 ਮਾਰਚ ਹਾਂਜੀ 3 ਫਰਵਰੀ ਜੀ 3 ਫਰਵਰੀ ਨੂੰ ਜੇ ਫਿਰ ਵੀ ਪੇਸ਼ ਨਹੀਂ ਕਰਦੇ ਤਾਂ ਅਸੀਂ ਫਿਰ ਅੱਗੇ ਸਖ਼ਤ ਤੋਂ ਸਖ਼ਤ ਕੋਈ ਵੱਧ ਤੋਂ ਵੱਧ ਐਕਸ਼ਨ ਲਵਾਂਗੇ ਜਿਹਦੇ ਨਾਲ ਪ੍ਰਸ਼ਾਸਨ 'ਤੇ ਦਬਾਅ ਪਾ ਸਕੀਏ। ਸਰ, ਮੋਰਚਾ ਲੱਗਿਆ 24 ਦਿਨ ਹੋ ਗਏ ਲਗਭਗ, ਸਰਕਾਰ ਨਾਲ ਨੈਗੋਸ਼ੀਏਸ਼ਨ ਹੋਈ ਹੈ, ਗੱਲਬਾਤ ਦਾ ਸਿਲਸਿਲਾ ਜਾਰੀ ਹੋਇਆ ਕਿ ਨਹੀਂ? ਸਾਡੀ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਹੈ ਜੀ। ਜੇ ਮੈਂ ਕਹਾਂ ਕਿ ਪਰਟੀਕੁਲਰ ਸਰਕਾਰ ਦੇ ਕੋਈ ਨੁਮਾਇੰਦਾ ਆਇਆ ਜਾਂ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੀ ਅਸੀਂ, ਹਾਂ ਪੁਲਿਸ ਅਧਿਕਾਰੀਆਂ ਨਾਲ ਸਾਡੀ ਗੱਲਬਾਤ ਜ਼ਰੂਰ ਹੋ ਰਹੀ ਹੈ। ਉਹਨਾਂ ਉਹ ਸਾਡੇ ਤੋਂ ਵੀ ਡਿਟੇਲ ਲੈ ਰਹੇ ਨੇ ਕਿ ਜਿਵੇਂ ਜਿਵੇਂ ਲੋਕ ਵੱਧ ਰਹੇ ਨੇ, ਜਿਵੇਂ ਲੋਕ ਉਹਨਾਂ ਦਾ ਹੀ ਉਹਨਾਂ ਦੀ ਡਿਊਟੀਜ਼ ਵੀ ਆ, ਜੋ ਜੇ ਉਹਨਾਂ ਨੇ ਇਹ ਸਾਰਾ ਮੋਰਚਾ ਆਪਦੀ ਦੇਖਣਾ ਹੈ ਤਾਂ ਇੱਕ ਕਾਨੂੰਨ ਬਣਾਓ, ਇੱਕ ਮਤਲਬ ਸਿਸਟਮ 'ਚ ਚਲਾਉਣਾ ਹੈ ਤਾਂ ਉਹਨਾਂ ਨਾਲ ਪ੍ਰਸ਼ਾਸਨ ਉਸ ਹਿਸਾਬ ਨਾਲ ਆਪਦੀ ਜਾਣਕਾਰੀ ਲੈਣ ਜ਼ਰੂਰ ਆਉਂਦੇ ਆ। ਬਾਕੀ ਜੋ ਭਾਈ ਸਾਹਿਬ ਦੀਆਂ ਮਤਲਬ ਜੋ ਕੇਸੀ ਰਿਲੇਟਿਡ ਨੇ ਉਹ ਸਾਡੀ ਗੱਲ ਚੱਲ ਰਹੀ ਹੈ, ਪਰ ਪ੍ਰਸ਼ਾਸਨ ਨਾਲ ਚੱਲ ਰਹੀ ਹੈ, ਸਰਕਾਰ ਇਹਦੇ ਲਈ ਕੁਛ ਨਹੀਂ ਉੱਠ ਰਹੀ। ਮੈਂ ਇਹ ਕਹਿਣਾ ਚਾਹੂੰਗਾ ਸਰਕਾਰ ਨੂੰ ਕਿ ਸਾਡਾ ਸਰਕਾਰ ਜੇ ਮਾਨ ਸਾਹਿਬ ਦੀ ਸਰਕਾਰ ਇਸ ਟਾਈਮ, ਮਾਨ ਸਾਹਿਬ ਨੂੰ ਇਹ ਪੁੱਛਣਾ ਚਾਹਾਂਗੇ ਕਿ ਜੇ ਆਪਾਂ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਦੇ ਬਿਆਨ ਸੁਣੀਏ, ਜੇ ਤੁਹਾਡੇ ਕੋਲ ਤੁਸੀਂ ਮੀਡੀਆ ਹੋ, ਤੁਸੀਂ ਉਹਨਾਂ ਦੀਆਂ ਵੀਡੀਓ, ਮੈਂ ਕਹਿ ਰਿਹਾ ਕਿ ਤੁਸੀਂ ਸਗੋਂ ਪਲੇ ਕਰੋ ਉਹਨਾਂ ਦੀਆਂ ਵੀਡੀਓਸ ਇਹ 'ਚ ਜਾਂ ਦਿਖਾਈਆਂ ਜਾਣ। ਮੇਰੇ ਕੋਲ ਫੇਸਬੁੱਕ 'ਤੇ ਇੱਕ ਵੀਡੀਓ ਵੀ ਆਈ ਹੈ ਜਿਸ 'ਚ ਬੰਦੀ ਸਿੰਘਾਂ ਦੀ ਰਿਹਾਈ ਕਰਦੇ ਨੇ। ਪਰ ਸੈਂਟਰ ਨਾਲ ਸੱਟਿਆ ਹੋਇਆ ਏਰੀਆ, ਸੈਂਟਰ ਦਾ ਹੀ ਅਸਲ ਦੇਖਿਆ ਜਾਵੇ ਤਾਂ ਸਰਕਾਰ, ਸੈਂਟਰ ਸਰਕਾਰ ਨਹੀਂ ਰਿਲੀਜ਼ ਕਰਨਾ? ਨਹੀਂ, ਸੈਂਟਰ ਸਰਕਾਰ ਤੁਸੀਂ, ਆਪਾਂ ਇਸ ਤੋਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਕੋਟ ਕਰਦਾ, ਇੱਥੇ ਤਮਿਲਨਾਡੂ ਸਰਕਾਰ ਨੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਬਰੀ ਕਰਾਇਆ ਜੀ। ਸੋ ਜਿਹੜਾ ਮੁੱਦਾ, ਜਿਹੜਾ ਆਪਾਂ ਕਹਿ ਦਈਏ ਕਿ ਗੌਰਮੈਂਟ ਜਿਹੜੀ ਹੁੰਦੀ ਹੈ, ਸਟੇਟ ਗੌਰਮੈਂਟ ਆ, ਉਹਦੇ ਹੱਥ 'ਚ ਬਹੁਤ ਕੁਛ ਹੁੰਦਾ, ਜੋ ਜੇ ਇਹ ਪਾਸ ਕਰਦੇ ਆ, ਜੇ ਆਪਦੇ ਅਸੈਂਬਲੀ 'ਚ ਇਹ ਮੁੱਦਾ ਪਾਸ ਹੋ ਜਾਂਦਾ ਅਤੇ ਇਹ ਸੁਪਰੀਮ ਕੋਰਟ ਤੱਕ ਪਹੁੰਚੂਗਾ, ਉਸ 'ਤੇ ਪ੍ਰੈਸ਼ਰ ਕ੍ਰੀਏਟ ਹੋ ਸਕਦਾ। ਸਰਕਾਰਾਂ ਚਾਹੁਣ ਤਾਂ ਸਭ ਕੁਝ ਹੁੰਦੀਆਂ, ਜਿਹੜੇ ਕੇਸਿਸ ਇਹਨਾਂ ਦੇ ਅੰਡਰ ਨੇ ਇਹ ਕਰ ਸਕਦੀਆਂ ਨੇ। ਸੋ ਸਭ ਤੋਂ ਪਹਿਲਾਂ ਸਟੈਪ ਇਹਨਾਂ ਨੇ ਹੀ ਲੈਣਾ, ਉਸ ਤੋਂ ਬਾਅਦ ਸੈਂਟਰ ਤੱਕ ਪਹੁੰਚਾਂਗੇ। ਅਤੇ ਉਹਨਾਂ ਦਾ ਜੇਲ੍ਹ ਦੇ ਵਿੱਚ ਜੀਵਨ ਕਿਸ ਤਰ੍ਹਾਂ ਦਾ ਬਤੀਤ ਹੋ ਰਿਹਾ ਅਤੇ ਉਹਨਾਂ ਦਾ ਸ਼ਡਿਊਲ ਦਿਨ ਦਾ ਕੀ ਰਹਿੰਦਾ? ਅਕਸਰ ਹੀ ਭਾਈ ਸਾਹਿਬ ਨਾਲ ਮਿਲਣ ਦਾ ਮੌਕਾ ਮਿਲ ਰਿਹਾ ਮੈਨੂੰ, ਪਿਛਲੇ 2-3 ਸਾਲ ਤੋਂ ਮੈਂ ਉਹਨਾਂ ਨਾਲ ਮੁਲਾਕਾਤ ਕਰਨ ਜਾ ਰਿਹਾ ਐਜ਼ ਅ ਲੀਗਲ। ਵੈਸੇ ਤਾਂ ਮੁੱਦੇ ਤੋਂ ਇਲਾਵਾ ਉਹ ਨਹੀਂ ਗੱਲ ਕਰਦੇ ਕਿ ਉਹਨਾਂ ਕੁ ਟਾਈਮ ਵੀ ਸਾਡੇ ਕੋਲ ਉਨਾ ਕੁ ਜ਼ਿਆਦਾ ਨਹੀਂ ਹੁੰਦਾ, ਪਰ ਕਦੇ ਕਦੇ ਮਹਾਰਾਜ ਦੀ ਕਿਰਪਾ ਨਾਲ ਕਦੇ ਕਦੇ ਥੋੜ੍ਹਾ ਬਹੁਤ ਟਾਈਮ ਮਿਲ ਜਾਂਦਾ ਤਾਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਜਦੋਂ ਤਾਂ ਮੈਂ ਪੁੱਛਿਆ ਇੱਕ ਵਾਰੀ, ਮੈਨੂੰ ਯਾਦ ਆ ਕਿ ਮੈਂ ਇਹਨਾਂ ਨੂੰ ਪੁੱਛਿਆ ਕਿ ਭਾਈ ਸਾਹਿਬ ਤੁਸੀਂ ਕਿੰਨੇ ਕੁ ਵਜੇ ਉੱਠ ਪੈਂਦੇ ਹੋ ਅਤੇ ਕੀ ਤੁਹਾਡਾ ਇੱਥੇ ਸ਼ਡਿਊਲ ਆ, ਮਤਲਬ ਅੰਦਰ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਹੈਗੀ? ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਕਿਹਾ ਕਿ ਕਹਿੰਦੇ ਕਿ ਵਾਹਿਗੁਰੂ ਦੀ ਕਿਰਪਾ, ਸਭ ਠੀਕ ਆ, ਸਭ ਚੰਗਾ। ਅਤੇ ਕਹਿੰਦੇ ਅੱਜ ਕੱਲ੍ਹ, ਕਹਿੰਦੇ ਮੈਂ ਥੋੜ੍ਹਾ ਜਿਹਾ ਨਾ ਲੇਟ ਉੱਠਦਾ। ਮੈਂ ਮਨ ਚ ਆਉਂਦਾ ਕਿ ਯਾਰ ਕੀ ਪਤਾ ਅੱਜ ਕੱਲ੍ਹ ਠੰਡ ਆ ਕਿ 7-8 ਵਜੇ ਆ, ਨਹੀਂ ਇਹ ਪਹਿਲਾਂ ਦੀ ਗੱਲ ਆ ਥੋੜ੍ਹੀ ਜਿਹੀ ਠੰਡ ਤੋਂ ਨਾ,
ਤੇ ਮੈਂ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅੱਜ ਕੱਲ ਥੋੜਾ ਲੇਟ ਉੱਠੀਦਾ ਤੇ ਮੈਨੂੰ ਕਹਿੰਦੇ ਕਿ ਅੱਜ ਕੱਲ ਮੈਂ 3:30 ਉੱਠਦਾ ਤੜਕੇ ਹਾਂ ਤੜਕੇ ਮੈਂ ਬੜਾ ਹੋ ਰਿਹਾ ਕਿ ਮੈਂ ਕਿਹਾ ਭਾਈ ਸਾਹਿਬ 3:30 ਅਜੇ ਵੀ ਲੇਟ ਹੋ ਕਹਿੰਦੇ ਨਹੀਂ ਮੈਂ ਪਹਿਲਾਂ 2:15 ਉੱਠ ਪੈਂਦਾ ਹੁੰਦਾ ਸੀ ਸਵੇਰੇ ਮੈਂ ਕਿਹਾ ਜੀ ਫਿਰ ਤੁਹਾਡਾ ਸ਼ਡਿਊਲ ਮਤਲਬ ਕੀ ਹੁੰਦਾ ਸੀਗਾ ਅਤੇ ਉਹਨਾਂ ਨੇ ਬੜੇ ਦੱਸਿਆ ਕਹਿੰਦੇ ਮੈਂ ਉੱਠਦਾ ਆਟਦਾ ਬੈਰਕ 'ਚ ਉੱਥੇ ਆਪਦੀ ਐਕਸਰਸਾਈਜ਼ ਪਹਿਲਾਂ ਉੱਠਣਾ ਨਹਾ ਧੋ ਕੇ ਪਾਠ ਕਰਦਾ ਮੈਂ ਸਾਰਾ ਪਾਠ ਪੂਜਾ ਕਰਕੇ ਜਿੰਨਾ ਸਾਰਾ ਕੁਛ ਮਹਾਰਾਜ ਦਾ ਸ਼ੁਕਰਾਨਾ ਕਰਕੇ ਉਸ ਤੋਂ ਬਾਅਦ ਕਹਿੰਦੇ ਮੈਂ 1.5-2 ਘੰਟੇ ਕਸਰਤ ਕਰਦਾ ਉਹਨਾਂ ਆਪਦੀ ਤੋ ਫਿੱਟ ਵੀ ਨੇ ਉਹ ਕਸਰਤ ਦੇ ਜਿਹੜੇ ਆਪਾਂ ਕਸਰਤ ਡੇਲੀ ਕਰਦੇ ਨੇ ਐਕਸਰਸਾਈਜ਼ ਜਿਹੜੀਆਂ ਡੇਲੀ ਕਰ ਰਹੇ ਨੇ ਉਸ ਦੇ ਉਹਨਾਂ ਦੀ ਸਿਹਤ ਵੀ ਉਸੇ ਕਾਰਨ ਫਿੱਟ ਆਪਾਂ ਕਹਿ ਦਈਏ ਕਿ ਇੰਨੇ ਲੰਮੇ ਸਮੇਂ ਤੋਂ ਜੇਲ੍ਹ 'ਚ ਰਹਿਣਾ ਬੜਾ ਵੱਡਾ ਇੱਕ ਡਿਪਰੈਸ਼ਨ 'ਚ ਲੋਕ ਚਲੇ ਜਾਂਦੇ ਨੇ ਫਿਰ ਮਹਾਰਾਜ ਦੀ ਕਿਰਪਾ ਨਾਲ ਬਾਣੀ ਨਾਲ ਜੁੜੇ ਹੋਏ ਜਿਵੇਂ ਉਹ ਬਾਣੀ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਫਿੱਟ ਰੱਖਿਆ ਹੋਇਆ ਮਹਾਰਾਜ ਦੀ ਸੰਗਤ ਦਾ ਪਿਆਰ ਉਹਨਾਂ ਨਾਲ ਹੈਗਾ ਦੁਆਵਾਂ ਨੇ ਸੰਗਤ ਦੀਆਂ ਜਿਹੜਾ ਉਹਨਾਂ ਨੂੰ ਫਿੱਟ ਪੂਰਾ ਫਿੱਟ ਅਜੇ ਵੀ ਹੈਗਾ ਜਿਵੇਂ ਪਿੱਛੇ ਜੇ ਬਿਮਾਰ ਤਾਂ ਜਿਵੇਂ ਮਹਾਰਾਜ ਅੰਦਰ ਹੈ ਕਿ ਬੁਖਾਰ ਤਾਂ ਹੋ ਜਾਂਦਾ ਬੁਖਾਰ ਹੁੰਦਾ ਜਿਵੇਂ ਪਿੱਛੇ ਨਹੀਂ ਕਾਫੀ ਬਿਮਾਰ ਵੀ ਹੋ ਗਏ ਸੀ ਇੱਕ ਵਾਰੀ ਸੈੱਲ ਡਾਊਨ ਕਾਫੀ ਚਲੇ ਗਏ ਸੀ ਉਹਨਾਂ ਦੇ ਸੋ ਪ੍ਰਸ਼ਾਸਨ ਉਹਨਾਂ ਦੇ ਨਾਲ ਬੜਾ ਵਿਤਰਾਇਆ ਜਾਂ ਕਦੀ ਕਦੀ ਕਰਦਾ ਕਿ ਉਹਨਾਂ ਨਾਲ ਪੂਰਾ ਪ੍ਰੋਪਰ ਟ੍ਰੀਟਮੈਂਟ ਨਹੀਂ ਦਵਾਉਂਦਾ ਪਰ ਉਹਨਾਂ ਨਾਲ ਨਿੱਜੀ ਗੱਲ ਕਰਦੇ ਹੋਏ ਮੈਨੂੰ ਇਹ ਬੜਾ ਉਹਨਾਂ ਨੇ ਚੰਗਾ ਲੱਗਾ ਕਿ ਜਦੋਂ ਉਹਨਾਂ ਨੇ ਦੱਸਿਆ ਕਿ ਮੈਂ ਫਿੱਟ ਰਹਿੰਦਾ ਉਸ ਤੋਂ ਬਾਅਦ ਐਕਸਰਸਾਈਜ਼ ਕਰਦਾ ਐਕਸਰਸਾਈਜ਼ ਕਰਕੇ ਮੈਂ ਆਪਦਾ ਠਾਉਣਾ ਔਰ ਕਈ ਕਈ ਵਾਰੀ ਤਾਂ ਮੈਂ ਜਿਵੇਂ ਪ੍ਰਸ਼ਾਸਨ ਵੀ ਆਉਂਦਾ ਜਾਂਦਾ ਤਾਂ ਉਹਨਾਂ ਨੂੰ ਆਪ ਕਹਿ ਦਿੰਦਾ ਕਿ ਮੈਂ ਜਾਗਦਾ ਪਿਆ ਭਾਈ ਠੀਕ ਆ ਉਹ ਡਿਊਟੀ ਹੁੰਦੀ ਆ ਉਹਨਾਂ ਦੀ ਪੁਲਿਸ ਦੀ ਪੁਲਿਸ ਵਾਲਿਆਂ ਨੂੰ ਕਹਿ ਦਿੰਦੇ ਹੋ ਵੀ ਮੈਂ ਜਾਗ ਰਿਹਾ ਟੈਨਸ਼ਨ ਠੀਕ ਆ ਮੈਂ ਕਹਿੰਦੇ ਠੀਕ ਹਾਂ ਅਤੇ ਉਹ ਜਿਵੇਂ ਡਿਊਟੀ ਹੁੰਦੀ ਉਹਨਾਂ ਨੇ ਦੇਖਣਾ ਹੁੰਦਾ ਕਿ ਸਾਰੇ ਜਾਣੇ ਠੀਕ ਨੇ ਅੰਦਰ ਸਾਰੇ ਹੈ ਨਾ ਅਤੇ ਉਹ ਅੱਗੋਂ ਵੀ ਉਹ ਜਹੇਦਾਰ ਸਾਹਿਬ ਨੂੰ ਵੀ ਮਤਲਬ ਠੀਕ ਆ ਬੁਲਾਉਂਦੇ ਜਦੋਂ ਆਣ ਕੇ ਪੁੱਛਦੇ ਨੇ ਅਤੇ ਉਹ ਅੱਗੋਂ ਪੂਰੀ ਰਿਸਪੋਂਸ ਦਿੰਦੇ ਆ ਸਰ ਹੋਰ ਦਿਨਚਰਿਆ ਕੀ ਰਹਿੰਦੀ ਹੈ ਗੱਲਬਾਤ ਹੁੰਦੀ ਹੈ ਕਿ ਦਿਨ ਦੇ ਵਿੱਚ ਕਿਵੇਂ ਟਾਈਮ ਕਿਵੇਂ ਪਾਸ ਹੁੰਦਾ ਕਿਉਂਕਿ ਇੱਕ ਤਾਂ ਹੁੰਦਾ ਕਿ 2 ਸਾਲ 2 ਸਾਲ 5 ਸਾਲ 10 ਸਾਲ 25-30 ਸਾਲ ਹੋਣ ਵਾਲੇ ਨੇ ਤਾਂ ਦਿਨਚਰਿਆ 'ਚ ਕੀ ਗੱਲਬਾਤ ਹੁੰਦੀ ਹੈ ਕਿ ਦਿਨ 'ਚ ਟਾਈਮ ਕਿਵੇਂ ਪਾਸ ਹੁੰਦਾ ਕੀ ਹੁੰਦਾ ਰੋਜ਼ਮਰਾ 'ਚ ਕੀ ਕਰਦੇ ਨੇ ਜੋ ਉਹਨਾਂ ਨੇ ਦੱਸਿਆ ਜਿਵੇਂ ਉਹਨਾਂ ਦੇ ਦੱਸਣ ਮੁਤਾਬਿਕ ਹੈ ਕਿ ਜੇਲ੍ਹ 'ਚ ਸਵੇਰੇ ਉੱਠਦੇ ਜਿਹੜਾ ਮੈਂ ਦੱਸਿਆ ਤੁਹਾਨੂੰ ਜਿਵੇਂ ਕਿ ਉਸ ਤੋਂ ਬਾਅਦ ਉਹ ਬ੍ਰੇਕਫਾਸਟ ਹੈ ਜਿਹੜਾ ਉਹਨਾਂ ਦਾ ਦਿੱਤਾ ਜਾਂਦਾ ਉਹਨਾਂ ਨੂੰ ਹਾਈ ਸਿਕਿਉਰਟੀਜ਼ ਕੁਛ ਮਤਲਬ ਉਹਨਾਂ ਦੀਆਂ ਵੱਖਰੀਆਂ ਨੇ ਆਮ ਜੇਲ੍ਹ ਨਾਲੋਂ ਥੋੜ੍ਹੀ ਸਿਕਿਉਰਟੀ ਵੱਖਰੀ ਹੁੰਦੀ ਹੈ ਜੇਲ੍ਹ ਦੇ ਜਿਹੜੇ ਕਾਨੂੰਨ ਨੇ ਰੂਲਸ ਐਂਡ ਰੈਗੂਲੇਸ਼ਨਸ ਨੇ ਉਹ ਵੱਖਰੇ ਨੇ ਉੱਥੇ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਹੈ ਮਤਲਬ ਬੈਰਕ 'ਚ ਰਹਿੰਦੇ ਨੇ ਕੁਛ ਟਾਈਮ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਜਿਸ 'ਚੋਂ ਆਪਦੇ ਕੱਪੜੇ ਧੋ ਸਕਦੇ ਨੇ ਮਤਲਬ ਨਹਾ ਧੋ ਸਕਦੇ ਨੇ ਜੋ ਐਜ਼ ਆ ਜੋ ਸਪੋਰਟਸ ਐਕਟੀਵਿਟੀਜ਼ ਹੁੰਦੀ ਸਪੋਰਟਸ ਐਕਟੀਵਿਟੀ ਹੁੰਦੀਆਂ ਨੇ ਜਿਵੇਂ ਕੈਬ ਦੱਸਿਆ ਸੀ ਉਹਨਾਂ ਨੇ ਕਿ ਹੁੰਦੀਆਂ ਨੇ ਅਜੇ ਵੀ ਕਹਿੰਦੇ ਕਦੀ ਕਦੀ ਮੈਂ ਪਰ ਕਹਿੰਦੇ ਮੈਂ ਜ਼ਿਆਦਾ ਆਪਦੀ ਐਕਸਰਸਾਈਜ਼ 'ਤੇ ਜ਼ਿਆਦਾ ਧਿਆਨ ਦਿੰਦਾ ਤੁਹਾਨੂੰ ਪਤਾ ਹਵਾਰਾ ਸਾਹਿਬ ਵਾਲੀਬਾਲ ਦੇ ਵਧੀਆ ਖਿਡਾਰੀ ਰਹੇ ਨੇ ਜੇਲ੍ਹ 'ਚ ਕਦੇ ਖੇਡਣ ਦਾ ਮੌਕਾ ਮਿਲਦਾ ਉਹਨਾਂ ਨੂੰ ਨਹੀਂ ਇੰਨਾ ਨਹੀਂ ਇੰਨੀ ਮੇਰੀ ਡਿਟੇਲ ਨਾਲ ਗੱਲ ਨਹੀਂ ਹੋਈ ਇੰਨੀ ਉਹਨਾਂ ਨਾਲ ਪਰ ਇਹ ਹੈ ਕਿ ਜਿੰਨਾ ਮੈਨੂੰ ਉਹਨਾਂ ਨੂੰ ਪੁੱਛਿਆ ਕਿ ਜਿਵੇਂ ਮੈਂ ਪੁੱਛਦਾ ਰਿਹਾ ਕਿ ਤੁਹਾਡੀ ਐਕਸਰਸਾਈਜ਼ ਮਤਲਬ ਬਾਕੀ ਬਕਾਇਦਾ ਕੰਮ ਕੀ ਕਰਦੇ ਹੋ ਤੁਸੀਂ ਤਾਂ ਉਹਨਾਂ ਨੇ ਇਹ ਕਿਹਾ ਕਿ ਮੈਂ ਜ਼ਿਆਦਾ ਆਪਦਾ ਆਪਦੇ 'ਚ ਮਤਲਬ ਪਾਠ ਜ਼ਿਆਦਾ ਮਹਾਰਾਜ ਦਾ ਸ਼ੁਕਰਾਨਾ ਹੀ ਕਰਦਾ ਕਿ ਕਿਉਂਕਿ ਟਾਈਮ ਨਾਲ ਉੱਥੇ ਜਿਹੜਾ ਸੌਣਾ ਹੈ ਜਿਹੜੇ ਰੈਸਟ ਕਰਨ ਦਾ ਟਾਈਮ ਹੈ ਉਹ ਟਾਈਮ ਨਾਲ ਹੈ 7:30-7:30 ਕਹਿੰਦੇ ਉਹ ਪੈ ਜਾਂਦੇ ਆ 7-6 ਤੋਂ ਬਾਅਦ ਕੋਈ ਇੰਨਾ ਕੋਈ ਕਾਰਵਾਈ ਨਹੀਂ ਹੁੰਦੀਆਂ ਉਸ ਤੋਂ ਪਹਿਲਾਂ ਹੀ ਹੈ ਸਾਰਾ ਕੁਛ ਸੋ ਉਹ 6-7 ਵਜੇ ਜਿਵੇਂ ਕਹਿੰਦੇ ਮੈਂ ਸੌ ਜਾਂਦਾ ਅਤੇ 2:15-2 ਵਜੇ ਜਾਂ 1:30 ਵਜੇ ਜਾਂ 2 ਵਜੇ ਉੱਠ ਪੈਂਦਾ ਸਵੇਰੇ ਉਸ ਤੋਂ ਬਾਅਦ ਉਹ ਜਿੰਨਾ ਵੀ ਦੱਸਿਆ ਜਾ ਨਿਤਨੇਮ ਕਰਦੇ ਨੇ ਆਪਦਾ ਸ਼ਾਮ ਨੂੰ ਵੀ ਅਰਦਾਸ ਕਰਕੇ ਸੌਂਦੇ ਨੇ ਸਵੇਰੇ ਉੱਠਦੇ ਸਾਰ ਫਿਰ ਨਹਾ ਧੋ ਕੇ ਪਾਠ ਕਰਦੇ ਨੇ ਔਰ ਜਿਹੜਾ ਸ਼ਡਿਊਲ ਆ ਉਹਨੂੰ ਪੂਰਾ ਫੋਲੋ ਕਰਦੇ ਨੇ ਕੋਈ ਆਪਦਾ ਐਸਾ ਕੰਡੀਸ਼ਨ ਕੋਈ ਆਪਦੀ ਨਹੀਂ ਰੱਖਦੇ ਉਹ ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ ਸੋ ਲੀਗਲ ਟੀਮ ਦੇ ਮੈਂਬਰ ਨੇ ਐਡਵੋਕੇਟ ਗੁਰਸ਼ਰਨ ਸਿੰਘ ਧਾਲੀਵਾਲ ਜਗਤਾਰ ਸਿੰਘ ਹਵਾਰਾ ਦਾ ਜੇਲ੍ਹ ਦੇ ਵਿੱਚ ਦਿਨ ਚਰਿਆ ਕੀ ਹੈ ਕਿ ਮਤਲਬ ਦਿਨ ਦੇ ਵਿੱਚ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ ਦਿਨ ਦਾ ਅੰਤ ਕਿਵੇਂ ਹੁੰਦਾ ਹੈ ਦਿਨ ਦੇ ਵਿੱਚ ਕੀ ਐਕਟੀਵਿਟੀਜ਼ ਕਰਦੇ ਨੇ ਅਤੇ ਫਿਲਹਾਲ ਉਹਨਾਂ ਦੀ ਸਿਹਤ ਕਿਸ ਤਰ੍ਹਾਂ ਹੈ ਇਹ ਵਿਸਤਾਰ ਨਾਲ ਐਡਵੋਕੇਟ ਗੁਰਸ਼ਰਨ ਸਿੰਘ ਧਾਲੀਵਾਲ ਨੇ ਡੇਲੀ ਪੋਸਟ ਪੰਜਾਬੀ ਨਾਲ ਖਾਸ ਗੱਲਬਾਤ ਕੀਤੀ ਹੈ ਕੈਮਰਾਮੈਨ ਰੋਸ਼ਨ ਦੇ ਨਾਲ ਗਗਨ ਸ਼ੁਕਲਾ ਡੇਲੀ ਪੋਸਟ ਪੰਜਾਬੀ